ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਲੈਣ ਲੱਗੇ 600 ਨੰਬਰ ਟਾਇਰ ਟਰੈਕਟਰ ਨੂੰ ਪਾਵਾਂਗੇ ਅੱਜ। ਰੇਟ ਮੇਰਾ ਅੱਜ ਹੀ ਲਿਆਂਦੇ ਲਾ ਲੈ ਆਪਾਂ ਆਪ ਦੇ ਲੈ ਲੈ। ਹਾਂਜੀ ਫਿਰ ਮਿੱਤਰੋ, ਕੀ ਹਾਲ ਚਾਲ ਤੇ ਤੁਹਾਡਾ ਸਵਾਗਤ ਹੈ ਮਿੱਤਰੋ ਆਪਣੀ ਅੱਜ ਦੀ ਇੱਕ ਹੋਰ ਵੀਡੀਓ ਦੇ ਵਿੱਚ। ਮਿੱਤਰੋ ਲੌਂਗ ਵੀਡੀਓ ਮਿੱਤਰੋ ਬਣਦੀ ਨਹੀਂ ਪਈ ਤੇ ਇਸ ਕਰਕੇ ਥੋੜੇ ਜਿਹੇ ਕਿਉਂਕਿ ਚੱਕਰ ਇਹ ਆ ਵੀ ਆਪਾਂ ਆਪਦਾ ਟਰਾਲਾ ਤਿਆਰ ਕਰਦੇ ਪਏ ਆ, ਜਿਹੜਾ ਆਪਣਾ ਆਪਦਾ ਕਿਹੜਾ ਤਾਏ ਵਾਲਾ ਟਰਾਲਾ ਪਾਇਆ ਹੋਇਆ ਤਾਏ ਵਾਲੇ ਮੁੰਡੇ ਦਾ, ਤੇ ਇਸ ਕਰਕੇ ਆਪਾਂ ਆਪਦਾ ਟਰਾਲਾ ਤਿਆਰ ਕਰਦੇ ਪਏ ਆ। ਹੁਣ ਵਿੱਡ ਵੁੱਡ ਲਵਾਏ ਆ ਤੇ ਬਾਕੀ ਹੁਣ ਆਪਾਂ ਆਏ ਇੱਧਰ ਮਸ਼ੀਨ ਕੋਲੇ ਤੇ ਉਹਦੇ ਪੱਲੇ ਪੁੱਲੇ ਲੈ ਕੇ ਆਉਣੇ ਤੇ ਸ਼ੋਰ ਛਿਕੜੇ ਨਾਲ ਲੈ ਕੇ ਚੱਲਦੇ ਆ ਆਪਣੇ ਛੋਟੇ। ਯੈਸ ਸਰ ਪਿਟਬੁਲ ਸਾਹਿਬ ਕੈਸੇ ਹੋ? ਤੂੜੀ ਕਿਵੇਂ ਚੱਲਦੀ ਪਈ ਹੈ? ਓਕੇ ਰਿਪੋਰਟਾਂ ਤੇ ਹੁਣ ਕੀ ਵਿਚਾਰ ਨੇ? ਚੱਲੀਏ ਸ਼ਹਿਰ ਨੂੰ? ਚਾਹ ਪਈ ਆ? ਲਿਆ ਫਿਰ ਪਾ ਕੇ ਇਹ ਪਾ ਦੇ, ਬੇਲੀ ਨਹੀਂ ਮੇਰਾ ਪਾ ਦੇ ਯਾਰ, ਐ ਨਾ ਕਰਿਆ ਕਰ। ਆਊ ਸੱਜਣੋ ਮਸ਼ੀਨ ਉਧਰ ਚੱਲ ਰਹੀ ਹੈ। ਡੈਡੀ ਤੇਰਾ ਆਉਂਦਾ ਪਿਆ? ਚੱਲ ਆ ਲੈਣ ਦੇ, ਪੀਨੇ ਚਾਰ ਸਲਪੈਂਡਰ ਤੇ ਡੀਲੈਕਸ ਲੈ। ਚਲ ਬਸ ਕਰ, ਇਹ ਬਣਾਇਆ ਕਰਨੀ YouTube ਤੇ ਫੇਮਸ ਹੋ ਕੇ। ਦੱਸ ਤਾਂ ਸਹੀ, ਦੱਸ। ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਲੈਣ ਲੱਗੇ 600 ਨੰਬਰ ਟਾਇਰ ਟਰੈਕਟਰ ਨੂੰ ਪਾਵਾਂਗੇ ਅੱਜ। ਟਰੈਕਟਰ ਨੂੰ ਪਾਏਗਾ ਹੁਣ, ਖੋਤੇ ਰੇੜੀ ਨੂੰ ਤਾਂ ਪਾਉਣਾ। ਉਹ ਕੀ ਪਤਾ ਪਰੇਡ ਨੂੰ ਪਾ ਦੇ। ਡੈਡੀ ਤੇਰੇ ਨੂੰ ਆਵਾਜ਼ ਮਾਰ ਲਾ, ਚਾਹ ਪੀ ਲਵੇ ਫੋਨ ਤੋਂ। ਅੱਜ ਅਸੀਂ ਆਹ ਵੀਡੀਓ ਬਣਾਉਣੀ ਹੈ, ਚਾਹ ਪੀਓ ਦੋਸਤੋ। ਇਹ ਹੈ ਜੀ ਸੰਗਤ ਜੀ, ਸਾਡਾ ਹੈਵੀ ਡਰਾਈਵਰ ਜਾਈ ਉਹਦੇ ਨਾਲ, ਉਹਦੇ ਨਾਲ ਟਰਾਲਾ ਕਢਾ ਕੇ ਤੇ ਉਹ ਆਪਣੇ ਵਾਲਾ ਪਵਾ ਲਿਆ, ਤੇਰੇ ਵਾਲਾ ਪਵਾ ਲਿਆ। ਇਹ ਕਰ ਦੋ, ਉਹ ਪਰਾਂ ਕਰ ਦੋ ਖੰਮ ਹੈ। ਬਲਵਿੰਦਰ ਹੈ ਟਰਾਲਾ ਇਹਨਾਂ ਘਰੇ ਖਲੋਤਾ, ਰਣਜੀਤ ਘਰੇ। ਆਹੋ ਰੇਟ ਮੇਰਾ ਅੱਜ ਹੀ ਲਿਆਂਦੇ ਲਾ ਲੈ ਆਪਾਂ ਆਪ ਦੇ ਲੈ ਲੈ, ਅੱਜ ਲਾਏ ਕੱਲ ਲਾਏ। ਅੱਜ ਇਹਦਾ ਵਲੌਗ ਬਣਾਉਣਾ। ਇਹ ਕੀ ਕਰਦਾ, ਇੱਧਰ ਚੜਾ ਕੇ ਆਇਆ ਤੇ ਇੱਧਰ ਚੜਾ ਕੇ। ਵਧੀਆ ਬਣ ਗਏ ਬੈੱਡ। ਉਹ ਆਪੇ ਰੇਟ ਪਈ ਓਏ ਨਹੀਂ ਹੈਗਾ ਇਹ ਬਲਵਿੰਦਰ ਸਾਲਾ ਮੈਂ ਕਰੇ ਆਪੇ ਰੇਟ ਪਈ। ਜਾ ਨਾਲ ਜਾ, ਕੱਲ ਵੀ ਲੈ ਗਏ। ਹਾਂ ਸਹੀ ਹੋ ਟਰਾਲਾ ਨਹੀਂ ਟਰਾਲਾ ਦੂਜਾ ਹੀ ਇਹਨੇ ਵਾਲਾ। ਤਾਜ ਖਲਾਰ ਵੀ ਦਿੱਤੀ ਜੇ ਇਹਦੇ ਦੀ ਵੀਡੀਓ ਬਣਾ।